are watching Channel Y. Channel Y, a South Asian Canadian channel. ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਆਯੁਸ਼ਮਾਨ ਭਾਰਤ ਸਿਹਤ ਸੇਵਾ ਅਧੀਨ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਵੱਡੀਆਂ ਦਿੱਕਤਾਂ ਨਾਲ ਜੂਝਣਾ ਪੈ ਰਿਹਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਸਿਹਤ ਸੇਵਾ ਸਕੀਮ ਤਹਿਤ ਬਣੇ ਕਾਰਡਾਂ ਦਾ ਕੋਈ ਲਾਭ ਨਹੀਂ ਮਿਲ ਰਿਹਾ, ਸਗੋਂ ਇਹ ਕਾਰਡ ਉਹਨਾਂ ਲਈ ਮੁਸੀਬਤ ਬਣਿਆ ਹੋਇਆ। ਲੋਕਾਂ ਨੇ ਦੱਸਿਆ ਕਿ ਉਹਨਾਂ ਦਾ ਇਸ ਕਾਰਡ 'ਤੇ ਨਾ ਤਾਂ ਇਲਾਜ ਹੋ ਰਿਹਾ ਅਤੇ ਨਾ ਹੀ ਉਹਨਾਂ ਦੇ ਟੈਸਟ ਹੋ ਰਹੇ ਨੇ। ਲੋਕਾਂ ਨੇ ਦੱਸਿਆ ਕਿ ਡਾਕਟਰਾਂ ਵੱਲੋਂ ਜੋ ਦਵਾਈ ਲਿਖੀ ਜਾਂਦੀ ਹੈ 10 ਰੁਪਏ ਤੋਂ 20 ਰੁਪਏ ਤੱਕ ਦੇ ਖਰਚੇ ਵਾਲੀ ਦਵਾਈ ਤਾਂ ਇਸ ਕਾਰਡ 'ਤੇ ਮੁਫਤ ਮਿਲ ਜਾਂਦੀ ਹੈ, ਜਦੋਂ ਕਿ ਮਹਿੰਗੇ ਭਾਅ ਵਾਲੀਆਂ ਦਵਾਈਆਂ ਜੋ ਡਾਕਟਰ ਲਿਖਦੇ ਨੇ ਉਹ ਉਹਨਾਂ ਨੂੰ ਨਹੀਂ ਮਿਲਦੀਆਂ, ਜੋ ਬਾਹਰੋਂ ਨਿੱਜੀ ਮੈਡੀਕਲ ਸਟੋਰ ਤੋਂ ਨਕਦ ਖਰੀਦਣੀਆਂ ਪੈਂਦੀਆਂ ਨੇ। ਲੋਕਾਂ ਨੇ ਇਹ ਵੀ ਕਿਹਾ ਕਿ ਇਹ ਕਾਰਡ ਬਣਨ ਤੋਂ ਪਹਿਲਾਂ ਜੋ ਸਹੂਲਤਾਂ ਉਹਨਾਂ ਨੂੰ ਆਸਾਨੀ ਨਾਲ ਮਿਲ ਜਾਂਦੀਆਂ ਸਨ ਉਹ ਹੁਣ ਕਈ ਥਾਵਾਂ 'ਤੇ ਚੱਕਰ ਕੱਢਣ ਬਾਅਦ ਵੀ ਨਹੀਂ ਮਿਲਦੀਆਂ। ਲੋਕਾਂ ਨੇ ਸਰਕਾਰ ਦੀ ਆਯੁਸ਼ਮਾਨ ਸਿਹਤ ਸੇਵਾ ਸਕੀਮ ਨੂੰ ਨਕਾਰਾ ਕਰਾਰ ਦਿੱਤਾ। ਕਾਰਡ ਬਣਾਇਆ ਇਹਨਾਂ ਨੇ ਫਿਰ ਲਾਗੂ ਕਰਨੇ, ਸਾਨੂੰ ਵੀ ਅੱਜ ਬੱਚਿਆਂ ਨੇ ਪੁੱਛਿਆ ਵੀ ਇਹ ਕਾਰਡ ਲਾਗੂ ਹੋ ਰਿਹਾ, ਕਹਿੰਦੇ ਨਹੀਂ ਤੁਹਾਡਾ ਨਹੀਂ ਕਾਰਡ ਚੱਲਣਾ। ਕੀ ਗੱਲ, ਕਿਉਂ ਨਹੀਂ ਕਹਿੰਦੇ ਚੱਲਣਾ? ਪਤਾ ਨਹੀਂ ਜੀ, ਮੈਂ ਤਾਂ ਹੈ ਨਹੀਂ ਸੀਗੀ, ਮੈਂ ਤਾਂ ਦਵਾਈ ਬਾਹਰੋਂ ਲੈਣ ਗਈ ਸੀ। ਦਵਾਈ ਅਸੀਂ ਤਾਂ ਹਜੇ ਉੱਪਰੋਂ ਲੈਂਦੇ ਨਹੀਂ, ਮਹਿੰਗੀ ਦਿੰਦੇ ਉੱਪਰ, ਜਿਹੜੀ ਇੱਥੇ ਮੈਂ ਬਾਹਰ ਵੀ ਕੱਲ੍ਹ ਗਈ ਹਾਂ, ਜਿਹੜਾ 200 ਦਾ ਟੀਕਾ ਸੀ ਉਹ 200 ਦਾ ਬਾਹਰ ਵੀ 200 ਦਾ ਹੀ ਦਿੱਤਾ, ਅਤੇ ਜਿਹੜਾ ਮੇਰੇ ਸਹੁਰਾ ਹੀ ਲੈਣ ਗਿਆ ਅਤੇ ਉਹ ਅਨਪੜ੍ਹ ਹੈਗਾ ਸੀਗਾ ਜੀ, ਉਹ ਗਿਆ ਤੇ ਉਹਨਾਂ ਨੇ 100-200 ਰੁਪਏ ਦਾ ਗਿਆ। ਜਦੋਂ ਮੈਂ ਗਈ ਤੇ ਮੈਂ ਮੇਰੇ ਤੋਂ ਮੇਰੇ ਸਾਹਮਣੇ ਉਹਨਾਂ ਨੇ ਹੋਰ ਦੁਕਾਨ ਤੋਂ ਮੰਗਾਇਆ। ਸਰਕਾਰ ਨੇ ਗਰੀਬਾਂ ਲਈ 5 ਲੱਖ ਦੀ ਸਹੂਲਤ ਦਿੱਤੀ ਹੈ, ਉਹਨਾਂ ਦੇ ਕਾਰਡ ਬਣਾਏ ਹੈ। ਇਲਾਜ ਤੁਹਾਡਾ ਹੋ ਰਿਹਾ ਫਿਰ ਕਿ ਨਹੀਂ? ਨਹੀਂ ਜੀ, ਅਸੀਂ ਤਾਂ ਹਜੇ ਜਦੋਂ ਬੱਚੇ ਨੇ ਸਾਡਾ ਕਾਰਡ ਹੁਣ ਬਣਵਾਇਆ ਨਾ, ਅਤੇ ਬੱਚੇ ਨੇ ਪੁੱਛਿਆ ਡਾਕਟਰ ਨੂੰ ਵੀ ਸਾਡਾ ਕਾਰਡ ਚੱਲੂ, ਉਹ ਕਹਿੰਦੇ ਨਹੀਂ ਇਹ ਤੁਹਾਡਾ ਨਹੀਂ ਚੱਲਣਾ, ਬੱਚਾ ਸ਼ੂਗਰ ਦਾ ਮਰੀਜ਼ ਹੈ। ਇਹ ਕਾਰਡ ਜਮਾਂ ਬੇਕਾਰ ਆ, ਇਹਦਾ ਕੋਈ ਫਾਇਦਾ ਨਹੀਂ, ਪ੍ਰੋਬਲਮ ਆ ਇਹ। ਅਸੀਂ ਬਾਹਰੋਂ ਦਵਾਈ ਚੰਗੇ ਵੇਲੇ ਲੈਂਦੇ ਸੀ, ਜਦ ਦਾ ਕਾਰਡ ਇਸ਼ੂ ਕਰਾਇਆ ਸਾਡੇ ਟੈਸਟ ਵੀ ਹੁਣ ਪੈਸੇ ਲੱਗਣ ਲੱਗ ਗਏ ਟੈਸਟਾਂ 'ਤੇ ਵੀ। ਪਹਿਲਾਂ ਟੈਸਟ ਫ੍ਰੀ ਸੀ 0 ਤੋਂ 5 ਸਾਲ ਦੇ ਬੱਚਿਆਂ ਲਈ, ਉਹ ਅੰਡਰ ਪਤਾ ਨਹੀਂ ਕਿਹਦੇ PC ਕਿਹਦੇ ਆਉਂਦੇ ਸੀਗੇ। ਹੁਣ ਇਹ ਕਾਰਡ ਬਣਾਇਆ, ਇਹ 2 ਦਿਨ ਦਾ ਕਾਰਡ ਇਸ਼ੂ ਹੁੰਦਾ, 1 ਦਿਨ ਤਾਂ ਬਣਾਉਣ 'ਤੇ ਹੀ ਲੱਗ ਜਾਂਦਾ, ਇਸ਼ੂ ਕਰਾਉਣ 'ਤੇ ਹੀ ਲੱਗ ਜਾਂਦਾ 1 ਦਿਨ ਤਾਂ, ਉਹ ਦਿਨ ਵੇਸਟ ਹੋ ਗਿਆ। ਦੂਸਰੇ ਦਿਨ ਸ਼ਾਮ ਨੂੰ ਟੈਸਟ ਲਿਖਦੇ ਆ, 6 ਵਜੇ ਤੋਂ ਬਾਅਦ ਉਹ ਵੀ ਦਿਨ ਖਰਾਬ ਹੋ ਜਾਂਦਾ ਜੀ। ਨਹੀਂ ਹੁਣ ਕਾਰਡਾਂ 'ਤੇ ਇਲਾਜ ਹੋ ਰਿਹਾ ਕਿ ਨਹੀਂ? ਫਰੀਕੋਟ ਕਾਰਡ 'ਤੇ ਕੋਈ ਇਲਾਜ ਨਹੀਂ ਹੋ ਰਿਹਾ, ਕੁਛ ਵੀ ਨਹੀਂ ਹੋ ਰਿਹਾ ਕਾਰਡ 'ਤੇ। ਪਹਿਲਾਂ ਇੱਥੇ ਇਹਨਾਂ ਮੈਡੀਕਲ ਵਾਲਿਆਂ ਨੂੰ ਕਿਹਾ ਵੀ ਸਾਡਾ ਕਾਰਡ ਚੱਲੂਗਾ, ਪਹਿਲਾਂ ਕਹਿੰਦੇ ਸਾਲ ਦਾ ਬੱਚਾ ਆਊਗਾ ਫਿਰ ਚੱਲੂਗਾ, ਫਿਰ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਕਾਰਡ ਹੁਣ ਚੱਲ ਰਿਹਾ, ਅਤੇ ਹੁਣ ਕਾਰਡ ਦਾ ਹੁਣ ਕੋਈ ਫਾਇਦਾ ਨਹੀਂ। ਇਸ ਦੇ ਸੰਬੰਧ ਵਿੱਚ ਜਦੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਇਸ ਸੰਬੰਧੀ ਉਹਨਾਂ ਨੂੰ ਲੋਕਾਂ ਨੇ ਫੋਨ 'ਤੇ ਜਾਣੂ ਕਰਵਾਇਆ ਸੀ। ਉਹਨਾਂ ਕਿਹਾ ਕਿ ਇਹ ਦਿੱਕਤ ਆਯੁਸ਼ਮਾਨ ਭਾਰਤ ਸਿਹਤ ਸਕੀਮ ਕਾਰਨ ਨਹੀਂ ਆ ਰਹੀ, ਇਸ ਵਿੱਚ ਡਾਕਟਰ ਕਿਹੜੀਆਂ ਦਵਾਈਆਂ ਲਿਖਦੇ ਹਨ ਇਹ ਪਤਾ ਕਰਨਾ ਪਵੇਗਾ। ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਮੈਡੀਕਲ ਪ੍ਰਸ਼ਾਸਨ ਨਾਲ ਵੀ ਉਹ ਗੱਲ ਕਰਨਗੇ ਅਤੇ ਜਲਦ ਹੀ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਨਿਜਾਤ ਦਿਵਾਉਣਗੇ। ਇਹ ਮੁਝੇ ਕਿਸੇ ਨੇ ਇਹ ਇਨਫੋਰਮੇਸ਼ਨ ਦੀ ਤੋ ਥੀ ਪਹਿਲੇ ਕਿ ਇਸ ਤਰੀਕੇ ਕੀ ਦਿੱਕਤ ਆ ਰਹੀ ਹੈ, ਲੇਕਿਨ ਇਹ ਪ੍ਰੋਬਲਮ ਆਯੁਸ਼ਮਾਨ ਭਾਰਤ ਕੀ ਨਹੀਂ ਹੈ, ਇਹ ਪ੍ਰੋਬਲਮ ਜਾਂ ਤੋ ਮੈਡੀਕਲ ਸਪਲਾਈਜ਼ ਕੀ ਹੈ ਜਾਂ ਡਾਕਟਰਸ ਕੀ ਹੈ ਕਿ ਉਹ ਇਸ ਤਰੀਕੇ ਕੀ ਮੈਡੀਸਿਨ ਕਿਉਂ ਪ੍ਰਿਸਕ੍ਰਾਈਬ ਕਰ ਰਹੇ ਹੈ, ਜਾਂ ਉਨਕੀ ਇਹ ਜ਼ਰੂਰੀ ਹੈ ਪ੍ਰਿਸਕ੍ਰਾਈਬ ਕਰਨਾ, ਜਾਂ ਕਿਆ ਮਾਮਲਾ ਹੈ। ਜੋ ਹਮਾਰੇ ਆਯੁਸ਼ਮਾਨ ਭਾਰਤ ਕੇ ਨੋਡਲ ਆਫਿਸਰ ਹੈ, ਮੈਂ ਇਹ ਅਪਨ ਦਾ ਕਿਉਂਕਿ ਮੁਝੇ ਟੈਲੀਫੋਨਿਕਲੀ ਕੁਛ ਲੋਗੋਂ ਨੇ ਬਤਾ ਦਿਆ ਹੈ, ਆਈ ਵਿਲ ਆਸਕ ਹਿਮ ਟੂ ਮੇਕ ਅ ਇਨਕੁਆਇਰੀ। You are watching Channel Y, a South Asian Canadian channel.